ਭਾਜਪਾ ਦੇ ਵੱਲੋਂ ਨਵ ਭਾਰਤ ਸੰਕਲਪ ਯਾਤਰਾ ਅੰਮ੍ਰਿਤਸਰ ਤੋਂ ਚੱਲੀ ਪਠਾਨਕੋਟ ਦੇ ਹਲਕਾ ਪੋਇਆ ਵਿੱਚ ਪਹੁੰਚੀ ਅਤੇ ਇਸ ਯਾਤਰਾ ਦੀ ਅਗਵਾਈ ਭਾਜਪਾ ਦੇ ਪੰਜਾਬ ਪ੍ਰਧਾਨ ਵਿਜੈ ਸਾਂਪਲਾ ਨੇ ਕੀਤੀ। ਉੱਥੇ ਇਸ ਯਾਤਰਾ ਦਾ ਸਵਾਗਤ ਪਠਾਨਕੋਟ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਅਨਿਲ ਰਾਮਪਾਲ, ਸਾਬਕਾ ਮੰਤਰੀ ਮਾਸਟਰ ਮੋਹਨ ਲਾਲ, ਪੂਰਵ ਵਿਧਾਇਕ ਅਸ਼ਵਨੀ ਸ਼ਰਮਾ, ਸਵਰਗੀ ਵਿਨੋਦ ਖੰਨਾ ਦੀ ਧਰਮ ਪਤਨੀ ਕਵਿਤਾ ਖੰਨਾ ਅਤੇ ਹਲਕਾ ਸੁਜਾਨਪੁਰ ਦੇ ਵਿਧਾਇਕ ਦਿਨੇਸ਼ ਸਿੰਘ ਬੱਬੂ ਵਿਸ਼ੇਸ਼ ਤੌਰ ਤੇ ਪਹੁੰਚੇ। ਪਿਛਲੇ ਸਾਲ ਵੀ ਅਸੀਂ ਇਸੇ ਤਰ੍ਹਾਂ ਹੀ ਅਤੇ ਪਿਛਲੇ ਸਾਲ ਤਾਂ ਅਸੀਂ ਕੋਈ ਸੋ ਨਹੀਂ, ਪਰ ਪਿਛਲੇ ਸਾਲ ਵੀ ਅਸੀਂ ਪਠਾਨਕੋਟ ਤੋਂ ਹੁੰਦੇ ਹੋਏ ਮਾਧੋਪੁਰ ਗਏ ਸੀ, ਇਸ ਵਾਰ ਵੀ ਅਸੀਂ ਪਠਾਨਕੋਟ ਤੋਂ ਹੁੰਦੇ ਹੋਏ ਮਾਧੋਪੁਰ ਜਾ ਰਹੇ ਹਾਂ। ਇਸ ਨੂੰ ਦੇਸ਼ ਪਿਆਰ ਨਾਲ ਜੋੜ ਕੇ ਦੇਖਿਆ ਜਾਵੇ, ਇਸ ਨੂੰ ਨਾਗਰਿਕਾਂ ਨੂੰ ਕਰਤੱਵਿਆ ਵੱਲ ਦੇਖਿਆ ਜਾਵੇ, ਇਸ ਨੂੰ ਜਿਹੜੇ ਝੰਡੇ ਦਾ ਮਾਣ ਸਨਮਾਨ ਵੱਲ ਦੇਖ ਜੋੜ ਕੇ ਦੇਖਿਆ ਜਾਵੇ। ਇਹ ਪੂਰੇ ਪੰਜਾਬ 'ਚ 9 ਅਗਸਤ ਤੋਂ ਲੈ ਕੇ ਹੁਣ ਤੱਕ ਤਿਰੰਗਾ ਯਾਤਰਾਵਾਂ ਸਾਰੇ ਸ਼ਹਿਰਾਂ 'ਚ, ਸਾਰੇ ਕਸਬਿਆਂ 'ਚ ਲਗਭਗ 300 ਦੀ ਮੇਰੇ ਕੋਲ ਰਿਪੋਰਟ ਆ। ਜੋ ਹੈ ਇਹ ਜੈਸੇ ਆਪ ਜਾਣਤੇ ਪ੍ਰਧਾਨ ਮੰਤਰੀ ਜੀ ਨੇ ਬੋਲਾ ਥਾ ਕਿ ਭਾਰਤ ਕੋ ਹਮ ਗਰੀਬੀ ਸੇ ਮੁਕਤ ਕਰੇਂਗੇ, ਭਾਰਤ ਕੋ ਹਮ ਆਤੰਕਵਾਦ ਸੇ ਮੁਕਤ ਕਰੇਂਗੇ, ਭ੍ਰਿਸ਼ਟਾਚਾਰ ਸੇ ਮੁਕਤ ਕਰੇਂਗੇ, ਜਾਤੀਵਾਦ ਸੇ ਮੁਕਤ ਕਰੇਂਗੇ। ਔਰ ਇਹ ਯਾਤਰਾ ਜੋ ਹੈ ਲੋਗੋਂ ਮੇਂ ਇਹ ਜਾਣਕਾਰੀ ਲੈ ਕੇ ਜਾ ਰਹੀ ਹੈ। ਹਮ ਸਭ ਤੋਂ ਯਾਤਰਾ ਮੇਂ ਇਹ ਸੰਕਲਪ ਹੀ ਲੈ ਰਹੇ ਕਿ ਹਮ ਖੁਦ ਇਹ ਕਰੇਂਗੇ, ਕਿਉਂਕਿ ਜਬ ਤੱਕ ਹਰ ਨਾਗਰਿਕ ਗਰੀਬੀ, ਆਤੰਕਵਾਦ, ਭ੍ਰਿਸ਼ਟਾਚਾਰ ਕੋ ਸਵਯਮ ਆਗੇ ਨਹੀਂ ਉੱਠਦਾ ਹੈ, ਇਸ ਕੋ ਖਤਮ ਕਰਨੇ ਕੇ ਲਿਏ, ਤਬ ਤੱਕ ਇਹ ਨਹੀਂ ਹੋਗਾ। ਪਠਾਨਕੋਟ ਤੋਂ ਅਸ਼ੋਕ ਦੇ ਨਾਲ ਅਜੇ ਸੈਣੀ ਦੀ ਰਿਪੋਰਟ, ਚੈਨਲ 2।